प्राइम एशिया टीवी देख रहे सारे ही दर्शकों का स्वागत प्रोग्राम प्राइम टॉक दे विच। मैं हाँ अवनीत सिंह तेजा। असी गल करते हैं अज इस प्रोग्राम विच के अक्सर जदों भारत तो या पंजाब तो असी विदेशों वल जाते हैं तो ज़्यादातर लोगों का यह सुपना होंगे कि अपना कोई कारोबार शुरू किया जाए। जदों इत्थे पहुँच जाते हैं तो साड़ी ज़्यादातर कम्यूनिटी के ज़्यादातर लोग ट्रैकिंग जाना पसंद करते हैं, पर ट्रैकिंग जाना जा उस दे विच सफल होना इहदे विच एक वड्डा अंतर है। ट्रैकिंग जाना आसान है, उस दे विच कामयाब होना थोड़ा मुश्किल है पर असंभव नहीं। पर जो मुश्किल है, जिन्ना भी मुश्किल है, उसनों आसान किवें बनाया जा सकता है सही जानकारी दे नाल। ते सही जानकारी सानू किवें मिल सकती है? माहरां दे कोलों जां जो इस कारोबार दे नाल नेड़े तो जुड़े हुए हैं। जी हाँ, अज मेरे नाल बैठे ने ट्रैकिंग एक्सपर्ट्स लिमिटेड तो रमिंदर सिंह जी। रमिंदर जी, तुहाडा स्वागत। बहुत बहुत धन्यवाद सर, तुहाडा लैके आउण दे वास्ते। प्राइम टॉक देख रहे सारे स्रोतों मेरे वल्लों प्यार भरी सत श्री अकाल जी। असीं गलबात दी जिवें शुरुआत कीती है कि रमिंदर जी, जदों नवें इमीग्रेंट्स आउंदे आ जां थोड़ी देर इत्थे रुक के जो अपने थोड़ा जिहा पैरां सिर हुंदे आ तां उहनां दा मन हुंदा कि कारोबार विच पिया जाए, तो ज़्यादातर साडा भाईचारा जिहड़ा उह ट्रैकिंग विच जाना चाहुंदा है, ट्रक ड्राइवर बन जांदे आ। पर ट्रक ड्राइवर तो एक कंपनी तक का एक सफर हुंदा जो हरेक का सुपना हुंदा, मैं अज ड्राइविंग विच आ गया तो कल नूं मैं अपने ट्रक खरीदा फिर कंपनी बनावा। तुसीं दसो कि ट्रैकिंग एक्सपर्ट्स लिमिटेड इहदा काम की है इस सारे काम दे विच? देखो अमनीत जी, जिवें आपां कोई भी अपने वीर ने भैण ने ट्रैकिंग बिजनेस नूं जदों शुरू करना हुंदा है, अपने उन्होंने ट्रक खुद परचेज़ करके उस तो बाद लोड अपने उन्होंने अगे बुक करने होंगे है वो वास्ते जड़िया सेवावान की लड़ पैंती हैगी है। असं कंपनी इनकारपोरेशन तो लैके जो सी वी आर अपलाई करते होंगे ने, या US के जो जाने है तो डी ओ टी नंबर हो गया, MC नंबर हो गया, या बॉडर क्रॉसिंग के स्टिकर हो गए, या परमिट्स हो गए, या इस रिलेटिड किसी भी तरह के परमिट्स या अथॉरिटीज़ जिड़िया भी अपन बाय लॉ लोड पैंती है जो आप रोड के उपर अपना ट्रक लैके आना है जी, वो आप सारिया सेवावान हैल्प करते हैं जी। जी तो अपना बिजनेस का नाम है जी ट्रैकिंग एक्सपर्ट्स, तो अपना फोन नंबर है जी 9054880888। मैं नंबर एक बार फिर रिपीट कर दें, 9054880888। तो अपना ऑफिस हैगा जिहड़ा जी स्टील एंड रदरफोर्ड के कॉर्नर के उत्ते है जी, जी ब्रैम्पटन दे विच, ब्रैम्पटन दे विच। हाँ जी, तो जदों भी कोई किसी भी तरह की या किसी अपने वीर भैन नूं किसी अपनी कंसल्टेंसी की भी लोड़ हैगी है, या उन्होंने कोई सवाल उन्होंने मन में घूम रहा है वो वास्ते मैं फोन कर सकते हैं। जरूरी नहीं कि जो उन्होंने कोई अपना ट्रकिंग का बिजनेस खोलना ही वो बारे भी, पर खोलने के किड़िया किड़िया उन्होंने दिक्कत आ सकती या प्लैनिंग्स हो सकदियां ने वो डिस्कस वास्ते भी जो मर्जी फोन कर सकते हैं नहीं। असं 24 घंटे तकरीबन अपना सेवावान प्रदान करने वास्ते तैयार हैं जी। बिल्कुल जी, जिवें रमिंदर जी ने अपना फोन नंबर तुहाडे नाल सांझा कीता, उन्होंने अपना एड्रैस भी तुहाडे नाल सांझा कीता। प्रोग्राम जिवें जिवें अगे अगे वधदा जाएगा उस विच असीं इह सवाल भी लगातार करते रहांगे कि शुरू किवें करना बिजनेस। सब तो पहले तो तुसीं अपनी कंपनी बारे जिवें दस्सिया कि तुसीं की सेवावां दिंदे हो, हुण असीं शुरुआत करदे हां आपां ए तो लै के जैड तक दा, आपां ए तो शुरुआत करदे हां कि जे किसी ने ट्रैकिंग शुरू करनी है सब तो पहला किहड़ियां गल्लां दा ख्याल रखे? सब तो पहला तो जी जे उस सब तो पहला तो जिवें किसी ड्राइवर अपना वो पहला ड्राइव करते हैं ने ट्रक अपने इंडिया तो मोस्टली आप देखे है कि अपनी कम्यूनिटी के इंडिया तो पहला जो बंदा आता है वो ट्रक ड्राइव करता है, उस तो बाद 6 महीने साल तो जो बंद एक्सपीरियंस हो जाता है थोड़ा जहा ड्राइविंग का, फिर वो अपना ट्रक एज एन ओनर ओपरेटर पा के उस तो बाद किसी कंपनी के नाल ड्राइविंग कर लग जाते हैं जी। वो आए हों जी अपने एज एन ओनर ओपरेटर उस अपना फ्यूल या टोल्स एक्सपेंसिज हो गए या ड्राइवर पे वो सारा कुछ कंपनी उन्होंने फिर कट के पूरे लोड के पूरे पैसे दे दी है जी। वो जिमें अपना एज़ कंपेयर टू ड्राइवर जो आप देखिए तो ओनर ओपरेटर एज़ कंपेयर टू ड्राइवर थोड़े जे पैसे जोड़े है वो ज़्यादा बच जाते हैं जी। जी उस तो बाद इस तो जो नैक्सट स्टैप होंगे है जी, थर्ड स्टैप है आ बंदा कहता कि मैं हूँ चलो किसी वास्ते भी काम करके देख लिया है तो मैं हूँ और मन के भावना होंगी या मन के प्लैनिंग होंगी है कि मैं अपने बिजनेस में होर ग्रो करा जी, या मेरे जोड़े नाले आले दुआले वाले दोस्त रिश्तेदार मित्र है उन्होंने भी मैं उन्होंने भी सेवावान प्रदान करा, या कोई अपने कम्यूनिटी मोस्टली मैं देखने दे आया कि लोड के रेट घट होंगे है या लोड घट रेटा के उत्ते बुक होंगे है उस चीज़ के उत्ते जे किसी के मन के ख्याल आता कि मैं इस चीज़ को अपने मेरे अंदर कैपेबिलिटी हैगी है कि मैं वधिया रेट के उत्ते लोड बुक कर सकदा तो आप अपने कर सकदा, तो वह अपनी नवी कंपनी खोल के उस अपने लोड्स बुक आप कर सकते हैं।
ਉਹਦੇ ਵਿੱਚ ਉਹਦੇ ਨੂੰ ਕਾਫੀ ਪੇਪਰ ਵਰਕ ਦੀ ਲੋੜ ਪੈਂਦੀ ਹੈਗੀ ਹੈ ਤੇ ਅਸੀਂ ਉਹ ਸਾਰਾ ਪੇਪਰ ਵਰਕ ਤਕਰੀਬਨ 8 ਤੋਂ ਲੈ ਕੇ ਜ਼ੈਡ ਤੱਕ ਸਾਰਾ ਜਿਵੇਂ ਤੁਸੀਂ ਆਪਾਂ ਪਹਿਲਾਂ ਡਿਸਕਸ ਕੀਤਾ ਜੀ ਉਹ ਕਰਵਾਉਣੇ ਹੈਗੇ ਆ ਤੇ ਪੇਪਰ ਵਰਕ ਦੇ ਵਿੱਚ ਜਿਹੜਾ ਮੇਨ ਬੇਸਿਕ ਜਿਹਾ ਪੇਪਰ ਵਰਕ ਆ ਉਹ ਮੈਂ ਆਪਾਂ ਡਿਸਕਸ ਕਰ ਲੈਂਦੇ ਕਿਉਂਕਿ ਪੇਪਰ ਵਰਕ ਦੇ ਵਿੱਚ ਇਨ ਡਿਟੇਲ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ ਹੈਗਾ ਜੀ ਤੇ ਮੇਨ ਜਿਹੜਾ ਪੇਪਰ ਰੱਖਦਾ ਉਹਦੇ ਵਿੱਚ ਤਾਂ ਪਹਿਲਾਂ ਕੰਪਨੀ ਇੱਕ ਬੰਦੇ ਕੋਲੇ ਕੰਪਨੀ ਇਨ ਕਾਰਪੋਰੇਸ਼ਨ ਹੋਣੀ ਚਾਹੀਦੀ ਜੇ ਆਪਾਂ ਕੋਈ ਵੀ ਬਿਜ਼ਨਸ ਕਰਨਾ ਹੈਗਾ ਜੀ ਉਹਦੇ ਵਿੱਚ ਕੰਪਨੀ ਦਾ ਨਾਮ ਸੋਚ ਕੇ ਰੱਖੋ ਆਪਾਂ ਜੋ ਵੀ ਕਿਸੇ ਵੀ ਨਾਮ ਤੇ ਕੰਪਨੀ ਕਰਨੀ ਹੈ ਤੇ ਉਹਨੂੰ ਆਪਾਂ ਰਜਿਸਟਰਡ ਕਰਵਾਉਣਾ ਪੈਂਦਾ ਹੈਗਾ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਨਾਲ ਵੀ ਆਪਾਂ ਰਜਿਸਟਰ ਕਰਵਾ ਸਕਦੇ ਹਾਂ ਇਸ ਤੋਂ ਬਾਅਦ ਆਪਾਂ ਫਿਰ ਫੈਡਰਲ ਦੇ ਨਾਲ ਵੀ ਕਰਵਾ ਸਕਦੇ ਹਾਂ ਆਪਣੇ ਕੋਲ ਆਪਸ਼ਨ ਹੁੰਦੀ ਹੈਗੀ ਹੈ ਜੀ ਉਸ ਤੋਂ ਬਾਅਦ ਜੇ ਨੈਕਸਟ ਸਟੈਪ ਹੁੰਦਾ ਹੈਗਾ ਜਿਵੇਂ ਆਪਣਾ ਆਪਾਂ ਕੋਈ ਕਾਰ ਚਲਾ ਰਹੇ ਹਾਂ ਜਾਂ ਆਪਾਂ ਟਰੱਕ ਚਲਾ ਰਹੇ ਹਾਂ ਆਪਾਂ ਨੂੰ ਡਰਾਈਵਰਸ ਲਾਇਸੈਂਸ ਦੀ ਲੋੜ ਪੈਂਦੀ ਹੈਗੀ ਹੈ ਜੀ ਉਵੇਂ ਕੰਪਨੀ ਦਾ ਜਿਹੜੀ ਆਈਡੀ ਹੁੰਦੀ ਹੈਗੀ ਕੰਪਨੀ ਦਾ ਜਾਂ ਤੁਸੀਂ ਕਹਿ ਲਓ ਮੋਟੇ ਸ਼ਬਦਾਂ ਦੇ ਵਿੱਚ ਕਿ ਡਰਾਈਵਰ ਜਿਹੜਾ ਲਾਇਸੈਂਸ ਹੁੰਦਾ ਕੰਪਨੀ ਦਾ ਉਹ ਉਹਦਾ ਹੁੰਦਾ ਹੈਗਾ ਜੀ CVOR ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਮਰਸ਼ੀਅਲ ਵਹੀਕਲ ਓਪਰੇਟਰ ਰਜਿਸਟ੍ਰੇਸ਼ਨ ਵੀ ਕਹਿ ਦਿੰਦੇ ਹੈਗੇ ਆ ਉਹ ਆਪਾਂ ਨੂੰ ਓਨਟੇਰੀਓ ਗਵਰਨਮੈਂਟ ਦੇ ਨਾਲ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਜਿਹੜੀ ਹੁੰਦੀ ਹੈਗੀ ਜਾਂ MTO ਉਹਦੇ ਨਾਲ ਆਪਾਂ ਨੂੰ ਰਜਿਸਟਰਡ ਕਰਾਉਣਾ ਹੁੰਦਾ ਹੈ ਐਜ਼ ਅ ਕੰਪਨੀ ਅਤੇ ਉਸ ਤੋਂ ਬਾਅਦ ਉਹਦੇ ਨਾਲ ਕੰਪਨੀ ਦੇ ਰਜਿਸਟਰਡ ਕਰਵਾਉਣ ਦੇ ਵਾਸਤੇ ਆਪਾਂ ਨੂੰ ਇੱਕ ਛੋਟਾ ਜਿਹਾ ਟੈਸਟ ਜਿਹੜਾ ਮਿਨਿਸਟਰੀ ਨੇ 2014 ਦੇ ਤੋਂ ਲਾਗੂ ਕੀਤਾ ਹੈਗਾ ਉਹ ਕਰਵਾਉਣਾ ਪਏਗਾ ਉਹ ਆਪਾਂ ਨੂੰ ਜਿਹੜਾ ਵੀ ਓਨਰ ਹੋਵੇਗਾ ਕੰਪਨੀ ਦਾ ਉਹਨੂੰ ਉੱਥੇ ਜਾ ਕੇ ਟੈਸਟ ਦੇਣਾ ਪਏਗਾ ਉਹ ਵਾਲਾ ਅਤੇ ਉਸ ਤੋਂ ਬਾਅਦ ਟੈਸਟ ਦੇਣ ਤੋਂ ਬਾਅਦ ਜੇ ਉਹ ਕਲੀਅਰ ਕਰਦੇ ਹੈਗੇ ਨੇ ਤਾਂ ਉਹਨਾਂ ਨੂੰ CVOR ਦਾ ਜਿਹੜਾ ਸਰਟੀਫਿਕੇਟ ਉਹ ਇਸ਼ੂ ਹੋ ਜਾਂਦਾ ਹੈਗਾ ਜੀ ਇਸ ਤੋਂ ਬਾਅਦ ਜੇ ਆਪਾਂ ਵਿਦਿਨ ਓਨਟੇਰੀਓ ਕੰਮ ਕਰਨਾ ਹੈਗਾ ਤਾਂ ਆਪਾਂ ਨੂੰ ਕਿਸੇ ਹੋਰ ਪਰਮਿਟ ਦੀ ਲੋੜ ਨਹੀਂ ਉਸ ਤੋਂ ਬਾਅਦ ਜਿਵੇਂ ਆਪਾਂ ਵਿਦਿਨ ਕੈਨੇਡਾ ਹੋਰ ਆਪਣਾ ਓਪਰੇਸ਼ਨਸ ਐਕਸਪੈਂਡ ਕਰਨੇ ਨੇ ਜਾਂ ਆਪਾਂ US ਨੂੰ ਵੀ ਜਾਣਾ ਹੈਗਾ ਤਾਂ ਉਹਦੇ ਵਾਸਤੇ ਜਿਹੜੀਆਂ ਹੋਰ ਪਰਮਿਟਸ ਦੀਆਂ ਅਥਾਰਟੀਜ਼ ਦੀ ਲੋੜ ਪੈਂਦੀ ਹੈਗੀ ਆ ਉਹ ਫਿਰ ਆਪਾਂ ਅੱਗੇ ਦੀ ਅੱਗੇ ਆਪਾਂ ਹੋਰ ਉਹਨਾਂ ਨੂੰ ਅਪਲਾਈ ਕਰਦੇ ਰਹਿੰਦੇ ਹੈਗੇ ਜੀ ਪਰਮਿਟ ਦੀ ਅਥਾਰਟੀ ਦੀ ਆਪਾਂ ਗੱਲ ਕਰਦੇ ਹਾਂ ਪਰ ਤੁਹਾਡੀਆਂ ਗੱਲਾਂ ਦੇ ਵਿੱਚ ਗੱਲ ਸੀ ਜਿਹੜੇ ਘੱਟ ਪੈਸੇ ਲੈ ਲੈਂਦੇ ਆ ਘੱਟ ਪੈਸੇ ਨਾਲ ਕੰਮ ਕਰਦੇ ਆ ਘੱਟ ਰੇਟ ਤੇ ਕੰਮ ਕਰਦੇ ਆ ਇੱਥੇ ਅਕਸਰ ਜਦੋਂ ਅਸੀਂ ਵਿਚਰਦੇ ਆਲੇ ਦੁਆਲੇ ਆਪਣੇ ਵਿਚਰਦੇ ਹਾਂ ਤਾਂ ਇਹ ਸਵਾਲ ਅਕਸਰ ਉੱਠਦਾ ਕਈ ਪਾਸਿਆਂ ਤੋਂ ਕਿ ਜਿਵੇਂ ਨਵੇਂ ਇਮੀਗ੍ਰੈਂਟ ਆ ਰਹੇ ਆ ਸਟੂਡੈਂਟਸ ਆ ਰਹੇ ਆ ਜਿਵੇਂ ਉਹ ਟਰੱਕਿੰਗ ਵਿੱਚ ਪੈ ਰਹੇ ਆ ਅਤੇ ਉਹਨਾਂ ਨੇ ਜੀ ਸਾਡੇ ਰੇਟ ਜਿਹੜੇ ਬਹੁਤ ਥੱਲੇ ਸੁੱਟ ਦਿੱਤੇ ਆ ਉਹ ਕੀ ਹੈ ਰੇਟ ਕਿੱਦਾਂ ਸੁੱਟੇ ਗਏ ਕਿੱਦਾਂ ਥੱਲੇ ਰੇਟ ਆ ਗਏ ਉਹ ਮੈਨੂੰ ਉਹਦੀ ਅਸਲੀਅਤ ਦੱਸੋ ਪਹਿਲਾਂ ਥੋੜ੍ਹੀ ਜੀ ਦੇਖੋ ਮਨੀਸ਼ ਜੀ ਗੱਲ ਇਹ ਹੈਗੀ ਆ ਡਰਾਈਵਰ ਜਿਹੜੇ ਹੈਗੇ ਨੇ ਕੈਨੇਡਾ ਦੇ ਵਿੱਚ ਜੀ ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਦੇਖੋ ਤਾਂ ਡਰਾਈਵਰ ਦੀ ਪੂਰੀ ਸ਼ਾਰਟੇਜ ਹੈਗੀ ਆ ਜੀ ਹੁਣ ਤੁਸੀਂ ਕਹਿ ਰਹੇ ਹੋ ਵੀ ਸਟੂਡੈਂਟਸ ਨੇ ਰੇਟ ਸਿੱਟ ਦਿੱਤੇ ਹੈਗੇ ਨੇ ਜੇ ਸਟੂਡੈਂਟਸ ਨੇ ਰੇਟ ਸਿੱਟੇ ਹੋਣ ਤਾਂ ਡਰਾਈਵਰਸ ਦੀ ਕਮੀ ਤਾਂ ਆਉਣੀ ਨਹੀਂ ਚਾਹੀਦੀ ਹੈਗੀ ਬਿਲਕੁਲ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਮਾਰਕੀਟ ਦੇ ਵਿੱਚ ਇੱਕ ਨਜ਼ਰ ਮਾਰ ਕੇ ਦੇਖੀਏ ਤਾਂ ਲੋਡਸ ਜਿਹੜੇ ਹੈਗੇ ਨੇ ਅਵੇਲੇਬਲ ਜਿਹੜੇ ਹੈਗੇ ਨੇ ਉਹ ਬਹੁਤ ਜ਼ਿਆਦਾ ਨੇ ਜੇ ਲੋਡਸ 2 ਨੇ ਤਾਂ ਡਰਾਈਵਰ ਉਹਦੇ ਵਾਸਤੇ 1 ਹੀ ਮਿਲ ਰਿਹਾ ਹੈਗਾ ਆ ਅੱਛਾ ਜੀ ਮਤਲਬ ਦੁੱਗਣਾ ਦਾ ਫਰਕ ਹੈਗਾ ਆ ਆਲਮੋਸਟ 200% ਦਾ ਫਰਕ ਹੈਗਾ ਆ ਮਾਰਕੀਟ ਦੇ ਵਿੱਚ ਟਰੱਕ ਤਾਂ ਅਵੇਲੇਬਲ ਬਿਲਕੁਲ ਨਹੀਂ ਹੈਗਾ ਖਾਸ ਕਰਕੇ US ਜਾਣ ਵਾਸਤੇ ਜੇ ਆਪਾਂ ਨਜ਼ਰ ਮਾਰੀ ਹੈ ਨਾ ਅੱਛਾ ਜੀ ਅਤੇ ਉਹਦੇ ਵਾਸਤੇ ਅੱਜ ਦੀ ਡੇਟ ਦੇ ਵਿੱਚ ਜਦੋਂ ਤੁਸੀਂ ਹੁਣ ਇਲੈਕਟ੍ਰੋਨਿਕ ਲੌਗ ਬੁੱਕ ਜਿਵੇਂ ਆਪਾਂ ਤੁਸੀਂ ਸੁਣਿਆ ਹੋਏਗਾ ਜੀ ਤਕਰੀਬਨ 18 ਦਸੰਬਰ ਤੋਂ ਇਲੈਕਟ੍ਰੋਨਿਕ ਲੌਗ ਬੁੱਕ ਪਿਛਲੇ ਸਮੇਂ ਤੋਂ ਲੱਗ ਗਈ ਹੈਗੀ ਆ ਉਹਦੇ ਵਿੱਚ ਉਹਦੇ ਨਾਲ ਕੀ ਹੋਇਆ ਕਿ ਜਿੰਨੀ ਸ਼ਾਰਟੇਜ ਚੱਲ ਰਹੀ ਸੀਗੀ ਉਹਨੂੰ ਹੋਰ ਇਫੈਕਟ ਪੈ ਗਿਆ ਸ਼ਾਰਟੇਜ ਜਿਹੜੀ ਹੋਰ ਜ਼ਿਆਦਾ ਇਨਕਰੀਜ਼ ਵੱਧ ਗਈ ਹੈ ਅੱਛਾ ਜੀ ਉਹਦੇ ਨਾਲ ਹੁਣ ਜਿਹੜਾ ਰੇਟ ਅੱਜ ਤੋਂ ਮਤਲਬ 3 ਮਹੀਨੇ ਜਾਂ 4 ਮਹੀਨੇ ਪਹਿਲਾਂ 700 ਜਾਂ 600 ਦਾ ਸੀਗਾ ਅੱਜ ਉਹਦੀ ਜਿਹੜੀ ਵੈਲਿਊ ਹੈਗੀ ਉਹ ਤਕਰੀਬਨ 1400-1500 ਤੱਕ ਆਲਮੋਸਟ ਡਬਲ ਹੋ ਚੁੱਕੀ ਹੈਗੀ ਅੱਛਾ ਜੀ ਅਤੇ ਮਤਲਬ ਤੁਸੀਂ ਬਲੀਵ ਨਹੀਂ ਕਰਨਾ ਕਿ ਜਿਹੜੇ ਆਪਣੇ ਲੋਡਸ ਦਿੰਦੇ ਹੈਗੇ ਨੇ ਬ੍ਰੋਕਰਸ ਜੇ ਹੈਗੇ ਨੇ ਉਹ ਤਕਰੀਬਨ ਤੁਹਾਡੇ ਫੋਨ ਦੇ ਉੱਤੇ ਬਹੁਤ ਹੀ ਜ਼ਿਆਦਾ ਤੁਹਾਡੀਆਂ ਰਿਕੁਐਸਟ ਕਰਕੇ ਤੁਹਾਡੇ ਤੋਂ ਟਰੱਕ ਅਵੇਲੇਬਲ ਕਰਵਾਉਂਦੇ ਨੇ ਅਤੇ ਮੈਂ ਤਾਂ ਇਹੀ ਕਹੂੰਗਾ ਕਿ ਜੇ ਕਿਸੇ ਦੇ ਮਨ ਦੇ ਵਿੱਚ ਇਹ ਤਮੰਨਾ ਹੈਗੀ ਹੈ ਕਿ ਉਹਦੇ ਨੇ ਆਪਣਾ ਬਿਜ਼ਨਸ ਸ਼ੁਰੂ ਕਰਨਾ ਹੈਗਾ ਸੋ ਦਿਸ ਇਜ਼ ਦਾ ਰਾਈਟ ਟਾਈਮ ਇਹ ਬਿਲਕੁਲ ਠੀਕ ਸਮਾਂ ਆ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਡਰਾਈਵਰ ਦੀ ਵੀ ਸ਼ਾਰਟੇਜ ਆ ਜੀ ਪਲੱਸ ਇਲੈਕਟ੍ਰੋਨਿਕ ਲੌਗ ਬੁੱਕਸ ਦੇ ਨਾਲ ਜਿਹੜਾ ਉਹਦੇ ਕੰਮ ਕਰਨ ਦਾ ਟਾਈਮ ਸੀਗਾ ਉਹ ਗਵਰਨਮੈਂਟ ਨੇ ਬਿਲਕੁਲ ਸੀਮਿਤ ਕਰ ਦਿੱਤਾ ਉਹਨੂੰ ਅੱਛਾ ਜੀ ਪਹਿਲਾਂ ਡਰਾਈਵਰ ਕੰਮ ਕਰਦਾ ਸੀਗਾ 13 ਘੰਟੇ ਸੀਗਾ ਪਹਿਲਾਂ ਵੀ ਇਹ ਪਰ ਉਹ ਪੇਪਰ ਦੇ ਉੱਤੇ ਮੈਨੂਪਲੇਟ ਹੋ ਜਾਂਦਾ ਸੀਗਾ ਪਰ ਹੁਣ ਇਲੈਕਟ੍ਰੋਨਿਕ ਸਿਸਟਮ ਆਉਣ ਦੇ ਨਾਲ ਉਹ ਜਿਹੜੀ ਮੈਨੂਪਲੇਸ਼ਨ ਹੈਗੀ ਆ ਜਿਹੜੀ ਉਹ ਆਪਾਂ ਤਕਰੀਬਨ ਲਾਅ ਨੂੰ ਮੈਨੂਪਲੇਟ ਕਰਦੇ ਸੀਗੇ ਉਹ ਬਿਲਕੁਲ ਖਤਮ ਹੋ ਚੁੱਕਿਆ ਅਤੇ ਉਹਦੇ ਆਉਣ ਦੇ ਨਾਲ ਜਿਹੜੇ ਆਪਣੇ ਡਰਾਈਵਰਸ ਨੇ ਹੁਣ ਉਹ ਉਨਾ ਹੀ ਕੰਮ ਕਰ ਸਕਦੇ ਨੇ ਜਿੰਨਾ ਉਹਨਾਂ ਨੂੰ ਅਕੋਰਡਿੰਗ ਟੂ ਲਾਅ ਅਵੇਲੇਬਲ ਹੈਗਾ ਉਹਨਾਂ ਦੇ ਕੋਲ ਜੀ ਉਹਦੇ ਆਉਣ ਦੇ ਕਰਕੇ ਜਿਹੜੇ ਡਰਾਈਵਰ ਇੱਕ ਦੂਜੇ ਦੀਆਂ ਜਿਵੇਂ ਆਪਾਂ ਕਹਿ ਸਕਦੇ ਵੀ ਵੱਧ ਮਾਈਲਸ ਪਾ ਕੇ ਵੱਧ ਕੰਮ ਕਰਕੇ ਅਤੇ ਉਹ ਰੇਟ ਮਤਲਬ ਆਪਣੀ 19 ਗਰੋਸ ਬਣਾਉਂਦੇ ਸੀਗੇ ਜਾਂ 19 ਪੇ ਲੈਂਦੇ ਸੀਗੇ ਉਹ 19 ਹੀ ਸੇਮ ਪੇ ਉਹ ਹੁਣ ਘੱਟ ਕੰਮ ਕਰਕੇ ਲੈ ਸਕਦੇ ਹੈਗੇ ਨੇ ਸੋ ਆਪਾਂ ਨੂੰ ਮੋਸਟਲੀ ਆਪਣੀ ਕਮਿਊਨਿਟੀ ਦੇ ਵਿੱਚ ਕੀ ਹੁੰਦਾ ਵੀ ਆਪਾਂ ਘੰਟੇ ਵੱਧ ਲਾਉਣ ਦੀ ਗੱਲ ਕਰਦੇ ਹਾਂ ਪਰ ਆਪਣੀ ਜਿਹੜੀ ਪਰ ਆਵਰ ਜਿਹੜੀ ਹੁੰਦੀ ਹੈਗੀ ਸੈਲਰੀ ਉਹਨੂੰ ਨਹੀਂ ਆਪਾਂ ਇਨਕਰੀਜ਼ ਕਰਦੇ ਅੱਜ ਦੀ ਡੇਟ ਦੇ ਵਿੱਚ ਮੈਂ ਤਾਂ ਇਹੀ ਸੋਚੂਗਾ ਵੀ ਪਰ ਆਵਰ ਜਿਹੜੀ ਆਪਣੀ ਕਾਬਲੀਅਤ ਹੈਗੀ ਜਾਂ ਇਨਕਮ ਹੈਗੀ ਆ ਉਹਨੂੰ ਇਨਕਰੀਜ਼ ਕੀਤਾ ਜਾਵੇ ਅਤੇ ਜਿਹੜੇ ਆਪਣੇ ਘੰਟੇ ਹੈਗੇ ਨੇ ਹੁਣ ਕੋਈ ਵੀ ਬੰਦਾ ਤਾਂ ਇਹ ਚਾਹੁੰਦਾ ਨਹੀਂ ਹੈ ਕਿ ਮੈਂ 60-70-80 ਘੰਟੇ ਕੰਮ ਕਰਾਂ ਐਵਰੀਬਡੀ ਵਾਂਟਸ ਟੂ ਵਰਕ ਫੋਰ ਲੈਸ
ਜਦੋਂ ਆ ਕੰਪਨੀ ਕਿਸੇ ਨੇ ਆਪਣੀ ਸ਼ੁਰੂ ਕਰਨੀ ਹੈ, ਹਾਂਜੀ, ਤੁਸੀਂ ਕੀ ਸਲਾਹ ਦਿੰਦੇ ਹੋ ਕਿ ਕਿੰਨੇ ਇੱਕ ਟਰੱਕ ਤੋਂ ਸ਼ੁਰੂ ਕਰਨੀ ਚਾਹੀਦੀ ਹੈ, ਦੋ ਤੋਂ ਸ਼ੁਰੂ ਕਰਨੀ ਚਾਹੀਦੀ, ਸਹੀ ਮੈਨੇਜ ਸ਼ੁਰੂ ਕਰਨ ਦਾ ਸਹੀ ਤਰੀਕਾ ਕੀ ਹੈ? ਦੇਖੋ ਭਾਅ ਜੀ, ਇਹਦੇ ਹਰ ਵਿੱਚ ਹਰ ਬੰਦੇ ਦਾ ਆਪਣਾ ਇੱਕ ਅਲੱਗ ਐਕਸਪੀਰੀਅੰਸ ਹੈਗਾ, ਹੈ ਨਾ ਜੀ। ਕੋਈ ਟਰੈਕਿੰਗ ਦੇ ਵਿੱਚ ਪਿਛਲੇ 10 ਸਾਲ ਤੋਂ ਕੰਮ ਕਰ ਰਿਹਾ, ਕੋਈ 5 ਸਾਲ ਤੋਂ ਹੈ, ਕੋਈ 2 ਸਾਲਾਂ ਤੋਂ ਹੀ ਹੈ, ਕੋਈ 6 ਮਹੀਨਿਆਂ ਤੋਂ ਹੀ ਹੈ। ਹਰ ਬੰਦੇ ਦਾ ਇੱਕ ਸਰਕਲ ਵੀ ਹੁੰਦਾ ਜੀ, ਕਿਸੇ ਨੂੰ 4 ਬੰਦੇ ਉਹਦੇ ਨਾਲ ਖੜ ਜਾਂਦੇ ਹੈਗੇ ਨੇ, ਕਿਸੇ ਨਾਲ 10 ਬੰਦੇ ਵੀ ਖੜੇ ਨੇ। ਹਰ ਇੱਕ ਬੰਦੇ ਦਾ ਇੱਕ ਕੰਮ ਕਰਨ ਦਾ ਜਿਹੜਾ ਸਟਾਈਲ ਹੈਗਾ ਉਹ ਵੀ ਡਿਫਰੈਂਟ ਆ, ਹਰ ਬੰਦੇ ਕੋਲ ਫਾਈਨੈਂਸਿਸ ਕਿਵੇਂ ਨੇ ਉਹ ਵੀ ਡਿਫਰੈਂਟ ਹੈਗੇ ਨੇ। ਸੋ ਮੈਂ ਤਾਂ ਇਹੀ ਕਹੂੰਗਾ, ਜੇ ਤੁਹਾਡੇ ਕੋਲ ਪੂਰੀ ਪ੍ਰੋਪਰ ਨੌਲੇਜ ਹੈਗੀ ਹੈ ਹਰ ਇਸ ਚੀਜ਼ ਦੀ, ਤੁਸੀਂ 2, 3 ਜਾਂ 4 ਟਰੱਕਾਂ ਤੋਂ ਵੀ ਕੰਮ ਸ਼ੁਰੂ ਕਰ ਸਕਦੇ ਹੈਗੇ ਹੋ। ਕਈ ਕਹਿੰਦੇ ਹੈਗੇ ਨੇ ਕਿ ਅਸੀਂ ਜ਼ਿਆਦਾ ਇਨਵੈਸਟਮੈਂਟ ਕਰਨੀ ਹੈ, ਜਾਂ ਇਹਨਾਂ ਤੋਂ ਬੈਕ ਹੋਮ ਆਪਣੇ ਇੰਡੀਆ ਤੋਂ ਪੈਸੇ ਲੈ ਕੇ ਆਉਂਦੇ ਹੈਗੇ ਨੇ, ਉਹਨਾਂ ਨੇ ਜ਼ਿਆਦਾ ਇਨਵੈਸਟਮੈਂਟ ਕਰਨੀ ਹੈਗੀ ਆ, ਥੋੜ੍ਹੇ ਉਹਨਾਂ ਨੂੰ ਐਕਸਪੀਰੀਅੰਸ ਦੀ ਵੀ ਫਿਰ ਲੋੜ ਪੈਂਦੀ ਹੈ, ਕਿਉਂਕਿ ਜਿਹੜੀ ਬੁਕਿੰਗ ਕਰਨੀ ਹੁੰਦੀ ਆ ਆਪਾਂ ਲੋਡਸ ਦੀ, ਇਹਦੇ ਵਾਸਤੇ ਥੋੜ੍ਹੀ ਐਕਸਪੀਰੀਅੰਸ ਗੇਨ ਕਰਨ ਦੀ ਵੀ ਲੋੜ ਆ। ਸੋ ਮੈਂ ਇਹ ਸੁਜੈਸਟ ਕਰੂੰਗਾ, ਤੁਹਾਡੇ ਕੋਲ ਜ਼ਿਆਦਾ ਪੈਸਾ ਵੀ ਹੈਗੇ ਨੇ ਤਾਂ ਤੁਸੀਂ 5 ਜਾਂ 6 ਟਰੱਕਾਂ ਤੋਂ ਸ਼ੁਰੂ ਕਰ ਸਕਦੇ ਹੋ ਜੀ। ਅਤੇ ਰਾਈਟ ਨਾਓ ਜੇ ਤੁਸੀਂ US ਨੂੰ ਜ਼ਿਆਦਾ ਕੰਮ ਕਰੋਗੇ, ਤਾਂ ਮੋਸਟਲੀ ਆਪਾਂ ਦੇਖਦੇ ਹਾਂ ਕਿ US ਨੂੰ ਜ਼ਿਆਦਾ ਬਿਜ਼ੀ ਹੁੰਦਾ ਕੰਮ, ਅਤੇ ਵਿਦ ਇਨ ਕੈਨੇਡਾ ਜਾਂ ਵਿਦ ਇਨ ਅੰਟਾਰੀਓ, ਕਿਉਂਕਿ ਆਪਣੀ ਪਾਪੂਲੇਸ਼ਨ ਵੀ ਘੱਟ ਹੈਗੀ ਆ, ਉਹਦੇ ਅਕੋਰਡਿੰਗਲੀ ਫਿਰ ਲੋਡਸ ਜਿਹੜੇ ਹੈਗੇ ਨੇ ਉਹ ਵੀ ਘੱਟ ਨਿਕਲਦੇ ਨੇ। ਅਤੇ US ਦੇ ਵਿੱਚ ਥੋੜ੍ਹਾ ਜਿਹਾ ਡਾਲਰ ਫਲਕਚੁਏਸ਼ਨ ਕਰਕੇ ਵੀ, ਕਈ ਵਾਰੀ ਟ੍ਰੇਡ ਆਪਣਾ ਨਾਫਟਾ ਦੇ ਕਰਕੇ ਵੀ, ਉਹਦੇ ਨਾਲ ਵੀ ਥੋੜ੍ਹਾ ਜਿਹਾ ਜਿਹੜਾ ਟ੍ਰੇਡ ਹੈਗਾ ਉਹ ਵੱਧ ਜਾਂਦਾ ਹੈਗਾ। ਅਤੇ ਉਸ ਕਰਕੇ ਜੇ ਆਪਾਂ US ਨੂੰ ਕੰਮ ਸ਼ੁਰੂ ਕਰੀਏ ਅਤੇ ਉਹਦੇ ਵਿੱਚ ਆਪਾਂ ਨੂੰ ਥੋੜ੍ਹਾ ਜ਼ਿਆਦਾ ਬੈਨੀਫਿਟ ਹੋਊਗਾ ਜੀ। ਅੱਛਾ, ਜੇ ਅਮਰੀਕਾ ਨੂੰ ਜਾਣਾ ਕਿਸੇ ਨੇ ਟਰੱਕਾਂ ਦੇ, ਉਹ ਸ਼ੁਰੂ ਉੱਧਰ ਨੂੰ ਕੰਮ ਸ਼ੁਰੂ ਕਰਨਾ, ਉਹਦੇ ਵਿੱਚ ਤੁਸੀਂ ਕਿਵੇਂ ਮਦਦ ਕਰਦੇ ਹੋ, ਉਹਦੇ ਵਾਸਤੇ ਪਰਮਿਟ ਵੀ ਤੁਸੀਂ ਅਰੇਂਜ ਕਰਕੇ ਦਿੰਦੇ ਹੋ ਜਾਂ ਕਿਵੇਂ ਕਰਦੇ ਹੋ? ਹਾਂਜੀ, ਜਿਵੇਂ ਆਪਾਂ US ਨੂੰ ਜਾਣਾ ਹੈਗਾ ਤਾਂ ਉਹਦੇ ਵਾਸਤੇ ਆਪਾਂ ਨੂੰ US ਦਾ, ਜਿਵੇਂ ਆਪਣਾ ਕੈਨੇਡਾ ਦੇ ਵਿੱਚ ਆਪਾਂ ਡਿਸਕਸ ਕੀਤਾ ਪਹਿਲਾਂ, CVOR ਨੰਬਰ ਆਪਾਂ ਨੂੰ ਲੈਣਾ ਪੈਂਦਾ, ਅਤੇ ਉਵੇਂ ਹੀ ਆਪਾਂ US ਜਦੋਂ ਜਾਣਾ ਆਪਾਂ ਨੂੰ US ਦਾ ਜਿਹੜਾ DOT ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ, ਉਹ ਵਾਲਾ ਇੱਕ ਨੰਬਰ ਲੈਣਾ ਪੈਂਦਾ, ਪਲੱਸ ਉਹਦੇ ਨਾਲ ਇੱਕ MC ਨੰਬਰ ਹੁੰਦਾ, ਮੋਟਰ ਕੈਰੀਅਰ ਨੰਬਰ, ਉਹ ਵੀ ਆਪਾਂ ਨੂੰ ਲੈਣਾ ਪਊਗਾ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਨੂੰ ਡਰੱਗ ਟੈਸਟ ਵਗੈਰਾ ਕਰਵਾਉਣਾ ਪੈਂਦਾ ਹੈਗਾ, ਉਹ ਵੀ ਆਪਾਂ ਸਰਵਿਸਿਜ਼ ਪ੍ਰੋਵਾਈਡ ਕਰਵਾਉਂਦੇ ਹਾਂ। ਅਤੇ ਇਸ ਤੋਂ ਇਲਾਵਾ ਜਿੰਨੇ ਵੀ ਆਪਾਂ ਸਟੇਟਸ ਦੇ ਵਿੱਚ ਜਾਂਦੇ ਹੈਗੇ, ਉਹਦੇ ਵਿੱਚ ਕੁਛ ਸਟੇਟਸ ਦੇ ਵਿੱਚ ਡਿਫਰੈਂਟ ਟੈਕਸ ਹੈਗਾ, ਜਿਵੇਂ ਕੰਟੱਕੀ, ਨਿਊਯਾਰਕ, ਨਿਊ ਮੈਕਸੀਕੋ, ਉਹਦੇ ਟੈਕਸਿਸ ਦੇ ਵਿੱਚ ਵੀ ਆਪਾਂ ਸਾਰਾ ਡੀਲ ਕਰਦੇ ਹਾਂ। ਜਦੋਂ ਆਪਾਂ ਉਹ ਨੰਬਰ ਲੈ ਲੈਂਦੇ ਹੈਗੇ, ਜੋ ਨੰਬਰ ਅਪਲਾਈ ਕਰਨ ਤੋਂ ਬਾਅਦ ਆਪਾਂ ਇੰਸ਼ੋਰੈਂਸ ਆਪਣੀ ਜਿਹੜੀ ਆਪਾਂ ਟਰੱਕਾਂ ਦੀ ਇੰਸ਼ੋਰੈਂਸ ਉਹ ਕਰਵਾ ਲੈਂਦੇ ਹੈਗੇ ਹਾਂ, ਤਾਂ ਉਹਨੂੰ ਤਕਰੀਬਨ 2 ਵੀਕਾਂ ਦੇ ਟਾਈਮ ਤੋਂ ਬਾਅਦ ਉਹ ਆਪਣਾ ਐਕਟੀਵੇਟ ਹੋ ਜਾਂਦੀਆਂ ਨੇ ਅਥਾਰਟੀਜ਼, ਦੈਨ ਵੀ ਕੈਨ ਸਟਾਰਟ, ਲਾਈਕ ਆਪਾਂ US ਜਾ ਸਕਦੇ ਹੈਗੇ, ਆਪਣੇ ਓਪਰੇਸ਼ਨ ਰਨ ਕਰ ਸਕਦੇ ਹੈਗੇ ਜੀ। ਅੱਛਾ ਜੀ, ਅਤੇ ਜੇ ਕਿਸੇ ਨੇ ਆਪਣੀ ਕੰਪਨੀ ਸ਼ੁਰੂ ਕਰਨੀ ਹੈ ਪਰ ਉਹਦੇ ਕੋਲ ਪੈਸੇ ਇੰਨੇ ਜ਼ਿਆਦਾ ਨਹੀਂ ਆ, ਸਰਮਾਇਆ ਇੰਨਾ ਕੋਲ ਨਹੀਂ ਹੈ, ਪਰ ਉਹ ਕੰਪਨੀ ਸ਼ੁਰੂ ਕਰਨਾ ਚਾਹੁੰਦਾ, ਉਹਦੇ ਵਿੱਚ ਵੀ ਤੁਸੀਂ ਮਦਦ ਕਰਦੇ ਹੋ ਕਿਸ ਤਰ੍ਹਾਂ ਲੋਨ ਦੇ ਵਿੱਚ ਜਾਂ ਇਹਦੇ ਵਿੱਚ ਵੀ? ਉਹਦੇ ਵਿੱਚ ਲੋਨਸ ਆਪਾਂ ਅੱਗੇ ਰੈਫਰਲ ਕਰ ਸਕਦੇ ਹੈਗੇ ਜੀ, ਸਾਡੇ ਕੋਲ ਬੈਂਕਸ ਜਿਹੜੇ ਆਉਂਦੇ ਹੈਗੇ ਨੇ, ਜਿਵੇਂ RBC ਬੈਂਕ ਦੇ ਨਾਲ ਸਾਡਾ ਟਾਈ ਅਪ ਹੈਗਾ, ਉਹਦੇ ਨਾਲ ਆਪਾਂ ਤੁਸੀਂ ਜੇ ਤੁਹਾਡਾ ਕ੍ਰੈਡਿਟ ਗੁੱਡ ਹੈਗਾ ਜਾਂ ਤੁਹਾਡੇ ਕੋਲ ਘਰ ਜਾਂ ਕੋਈ ਹੋਰ ਇਕੁਇਟੀ ਰੱਖਣ ਲਈ ਐਜ਼ ਆ ਹੈਗੀ ਆ, ਤਾਂ ਉਹਦੇ ਵਿੱਚ ਆਪਾਂ ਉਹਨਾਂ ਨੂੰ ਰੈਫਰ ਕਰਕੇ ਤੁਸੀਂ ਲੋਨ ਦਾ ਬੰਦੋਬਸਤ ਆਪਾਂ ਕਰਵਾ ਸਕਦੇ ਹਾਂ। ਪਰ ਪ੍ਰੋਫੈਸ਼ਨਲੀ, ਕਿਉਂਕਿ ਅਸੀਂ ਐਜ਼ ਆ ਮੋਰਗੇਜ ਏਜੰਟ ਨਹੀਂ ਹੈਗੇ ਤਾਂ ਅਸੀਂ ਉਹ ਕਰਵਾਉਂਦੇ ਤਾਂ ਨਹੀਂ ਕੰਮ, ਪਰ ਅਸੀਂ ਉਹਨਾਂ ਨੂੰ ਗਾਈਡ ਜ਼ਰੂਰ ਕਰ ਸਕਦੇ ਹਾਂ ਕਿ ਟਰੱਕ ਦੇ ਵਿੱਚ, ਹੁਣ ਜਿਵੇਂ ਅੱਜ ਮੈਂ ਤੁਹਾਨੂੰ ਅੱਜ ਦੀ ਐਗਜ਼ਾਮਪਲ ਦਿੰਦਾ, ਅੱਜ ਮੇਰੇ ਕੋਲ ਇੱਕ ਭਾਈ ਸਾਹਿਬ ਆਏ ਸੀ, ਉਹਨਾਂ ਦਾ ਉਹਨਾਂ ਨੇ ਤਕਰੀਬਨ ਟਰੱਕ ਲਿਆ $15,000 ਦਾ, ਅਤੇ ਉਹ ਮੈਨੂੰ ਕਹਿ ਰਹੇ ਸੀ ਮੈਨੂੰ ਕੋਈ ਲੀਜ਼ਿੰਗ ਵਾਲਾ ਬੰਦਾ ਦੱਸੋ, ਤਾਂ ਮੈਂ ਉਹਨਾਂ ਨੂੰ ਸੁਜੈਸਟ ਕੀਤਾ ਵੀ ਇੰਨੀ ਛੋਟੀ ਅਮਾਊਂਟ ਵਾਸਤੇ ਜੇ ਆਪਾਂ ਲੀਜ਼ਿੰਗ ਕੰਪਨੀ ਦੇ ਨਾਲ ਆਪਾਂ ਟਾਈ ਅਪ ਹੋਵਾਂਗੇ ਤਾਂ ਆਪਾਂ ਨੂੰ ਜਿਹੜਾ ਇੰਟਰਸਟ ਹੈਗਾ ਉਹ ਬਹੁਤ ਜ਼ਿਆਦਾ ਪਊਗਾ, ਇਸ ਕਰਕੇ ਬੈਟਰ ਇਹ, ਉਹਨਾਂ ਦਾ ਕ੍ਰੈਡਿਟ ਵੀ ਗੁੱਡ ਸੀਗਾ, ਤਾਂ ਬੈਟਰ ਇਹ ਆ ਕਿ ਆਪਾਂ ਉਹਨੂੰ ਬੈਂਕ ਤੋਂ ਫਾਈਨੈਂਸ ਕਰਵਾ ਲਈਏ ਜਾਂ ਆਪਣੀ ਲਾਈਨ ਆਫ ਕ੍ਰੈਡਿਟ ਲੈ ਲਈਏ, ਉਹਦੇ ਵਿੱਚ ਆਪਾਂ ਨੂੰ ਇੰਟਰਸਟ ਰੇਟ ਬਹੁਤ ਘੱਟ ਪਊਗਾ। ਵਾਪਸ ਆਪਾਂ ਜਦੋਂ ਮਰਜ਼ੀ ਲੋਨ ਨੂੰ ਕਰ ਸਕਦੇ, ਜਦੋਂ ਆਪਾਂ ਜਿੰਨੀ ਜਲਦੀ ਵਾਪਸ ਕਰਾਂਗੇ ਉਨੀ ਜਲਦੀ ਆਪਣਾ ਜਿਹੜਾ ਹੈਗਾ ਲੋਨ ਪੇ ਆਫ ਹੋ ਜੂਗਾ, ਇੰਟਰਸਟ ਰੇਟ ਆਪਾਂ ਨੂੰ ਪਊਗਾ ਨਹੀਂ। ਪਰ ਇਨ ਦਾ ਕੇਸ ਆਫ ਲੀਜ਼, ਆਪਾਂ ਨੂੰ ਉਹਦੇ ਵਿੱਚ ਇੰਟਰਸਟ ਜਿਹੜਾ ਹੈਗਾ ਉਹ ਉਨਾ ਹੀ ਪੈ ਹੀ ਜਾਣਾ ਜਿੰਨਾ ਆਪਾਂ ਟਰਮ ਦਾ ਲੋਨ ਆਪਾਂ ਸਾਈਨ ਕੀਤਾ ਹੋਇਆ ਜੀ। ਸੋ ਉਹਦੇ ਵਾਸਤੇ ਡਿਫਰੈਂਟ ਡਿਫਰੈਂਟ ਸਿਨੇਰੀਓਜ਼ ਹੁੰਦੇ ਹੈਗੇ ਨੇ, ਸੋ ਆਪਾਂ ਰੈਫਰ ਕਰ ਸਕਦੇ ਹਾਂ ਅੱਗੇ ਜਿਵੇਂ ਕਿਸੇ ਨੇ ਵੀ ਆਪਣਾ ਕੰਮ ਕਰਨਾ ਹੈਗਾ ਜੀ। ਜੀ, ਇੱਕ ਹੋ ਗਿਆ ਕਿ ਆਪਾਂ ਟਰੈਕਿੰਗ ਕੰਪਨੀ ਸ਼ੁਰੂ ਕਰਨ ਬਾਰੇ ਸੋਚ ਲੈਂਦੇ, ਉਹਦੇ ਬਾਰੇ ਪੂਰੀ ਪਲੈਨਿੰਗ ਕਰਦੇ ਹਾਂ, ਜੇ ਪਲੈਨਿੰਗ ਦੇ ਵਿੱਚ ਕਿਤੇ ਕਮੀ ਹੈ ਤੁਸੀਂ ਉਹ ਠੀਕ ਕਰ ਦਿੰਦੇ ਹੋ। ਕਈ ਵਾਰ ਸਿਰਫ ਆਪਾਂ ਇੱਕ ਦੂਜੇ ਦੇ ਵੇਖੇ ਵੇਖ ਵੀ ਕੁਝ ਕੰਮ ਸ਼ੁਰੂ ਕਰ ਲੈਂਦੇ ਹਾਂ, ਜ਼ਿਆਦਾਤਰ ਹੁੰਦਾ ਕਿ ਜੇ ਮੇਰੇ ਗੁਆਂਢੀ ਕੋਲ ਜਾਂ ਮੇਰੇ ਯਾਰ ਦੋਸਤ ਕੋਲ, ਰਿਸ਼ਤੇਦਾਰ ਕੋਲ ਉਹ 4 ਪੈਸੇ ਵੱਧ ਆਉਂਦੇ ਨਜ਼ਰ ਆ ਰਹੇ, ਅਤੇ ਅਸੀਂ ਵੀ ਕਹਿੰਦੇ ਵੀ ਇਹ ਕੰਮ ਅਸੀਂ ਵੀ ਸ਼ੁਰੂ ਕਰ ਲਈਏ। ਬਿਲਕੁਲ ਠੀਕ, ਇਹ ਕਿੰਨਾ ਕੁ ਸਹੀ ਨਜ਼ਰੀਆ ਕੰਮ ਸ਼ੁਰੂ ਕਰਨ ਲਈ? ਦੇਖੋ ਸਰ, ਜੇ ਆਪਾਂ ਕਿਸੇ ਤੋਂ, ਜੇ ਤਾਂ ਹੁਣ ਮੈਂ ਕੋਈ ਬੰਦਾ ਕੰਮ ਕਰ ਰਿਹਾ, ਜਿਵੇਂ ਤੁਸੀਂ ਕੋਈ ਕੰਮ ਕਰ ਰਹੇ ਹੋ, ਮੈਂ ਤੁਹਾਡੇ ਤੋਂ ਇਨਫਲੂਐਂਸ ਹੋ ਕੇ ਮੈਂ ਉਹ ਕੰਮ ਕਰਦਾ ਜੀ, ਜੇ ਮੇਰੇ ਦੇ ਵਿੱਚ ਕਾਬਲੀਅਤ ਹੈਗੀ ਉਸ ਕੰਮ ਨੂੰ ਕਰਨ ਦੀ, ਤਾਂ ਮੈਂ ਜ਼ਰੂਰ ਸਕਸੈਸਫੁਲ ਹੋਊਂਗਾ। ਪਰ ਜੇ ਆਪਾਂ ਕਿਸੇ ਦੀ ਨਜ਼ਰ ਆ ਦੇਖੋ ਦੇਖੀ ਵੀ ਹੁਣ ਉਹਦੇ ਕੋਲ ਵੀ ਹੰਬਰ ਗੱਡੀ ਆ ਤਾਂ ਮੈਂ ਵੀ ਉਹੀ ਲੈਣੀ,
ਕੰਮ ਸਟਾਰਟ ਕਰਨਾ ਨਹੀਂ ਨਾ ਔਖਾ, ਉਸਨੂੰ ਹੈਂਡਲ ਕਰਨਾ ਜ਼ਿਆਦਾ ਔਖਾ ਅੱਜ ਦੀ ਰੇਟ ਦੇ ਵਿੱਚ। ਕੰਪੀਟੀਸ਼ਨ ਬਹੁਤ ਹੈਗਾ ਆ, ਟਰੱਕ ਜਿੰਨੇ ਮਰਜ਼ੀ ਤੁਸੀਂ ਅੱਜ $5,000 ਦੇ ਕੇ ਡਾਊਨ ਦੇ ਕੇ ਚਾਹੇ 100 ਟਰੱਕ ਚੱਕ ਲਿਓ, ਹੈ ਨਾ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਤੁਹਾਨੂੰ ਲੋਨ ਵੀ ਅਪਰੂਵ ਹੋਜੂਗਾ, ਸਾਰਾ ਕੁਛ ਹੋਜੂਗਾ, ਪਰ ਉਸ ਚੀਜ਼ ਨੂੰ ਤੁਸੀਂ ਰਨ ਕਿਵੇਂ ਕਰਨਾ, ਉਸ ਚੀਜ਼ ਨੂੰ ਤੁਸੀਂ ਬਿਜ਼ਨਸ ਨੂੰ ਅੱਗੇ ਵਧਾਉਣਾ ਕਿਵੇਂ ਆ, ਉਹ ਕੀ ਤੁਸੀਂ ਉਸ ਚੀਜ਼ ਨੂੰ ਹੈਂਡਲ ਕਰ ਸਕਦੇ ਹੋ, ਕੀ ਤੁਹਾਡੇ ਕੋਲ ਉਨੇ ਡਰਾਈਵਰਸ ਹੈਗੇ ਨੇ, ਕੀ ਤੁਹਾਡੇ ਕੋਲ ਉਨੇ ਲੋਡਸ ਵੀ ਹੈਗੇ ਨੇ ਉਸ ਚੀਜ਼ ਨੂੰ ਹੈਂਡਲ ਕਰਨ ਵਾਸਤੇ, ਜਾਂ ਤੁਹਾਡੇ ਕੋਲ ਸਟਾਫ ਪ੍ਰੋਪਰ ਹੈਗਾ ਉਸ ਚੀਜ਼ ਨੂੰ ਕਰਨ ਦੇ ਵਾਸਤੇ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਨੂੰ ਕੰਮ ਕਰਨਾ ਚਾਹੀਦਾ। ਇਹ ਨਹੀਂ ਵੀ ਕਿਸੇ ਦੀ ਦੇਖਾ ਦੇਖੀ ਐਂ ਤਾਂ ਫਿਰ ਬੰਦਾ, ਹਰ ਕੋਈ ਬੰਦਾ ਆਪਣਾ ਤੁਹਾਨੂੰ ਪਤਾ ਹੀ ਇੱਕੋ ਦਿਨਾਂ ਦੇ ਵਿੱਚ ਹੀ ਅਮੀਰ ਹੋ ਜਾਏਗਾ, ਪਰ ਉਹ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਕੰਮ ਨਾ ਕਰੋ, ਪਰ ਕੰਮ ਕਰੋ ਕਿਸੇ ਚੀਜ਼ ਨੂੰ, ਜੇ ਆਪਾਂ $1,000,000 ਆਪਾਂ ਸਾਲ ਦਾ ਕਮਾਉਣਾ ਹੈਗਾ, ਉਸ $1,000,000 ਨੂੰ ਆਪਾਂ ਨੂੰ ਆਪਣੇ ਪਿੰਡੇ 'ਤੇ ਹੰਢਾਉਣਾ ਵੀ ਪੈਂਦਾ ਹੈ, ਬਿਲਕੁਲ ਸਹੀ, ਤਾਂ ਹੀ ਆਪਾਂ ਉਸ ਕੰਮ ਦੇ ਉੱਤੇ ਆਪਣੀ ਤਰੱਕੀ ਕਰ ਸਕਦੇ ਹਾਂ। ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਆਪਾਂ ਕੰਮ ਤਰੀਕੇ ਨਾਲ ਕਰੋ, ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਅਤੇ ਪੂਰੀ ਨੌਲੇਜ ਦੇ ਨਾਲ ਲੈ ਕੇ ਕਰੋ। ਜੇ ਕਿਸੇ ਚੀਜ਼ ਦੇ ਬਾਰੇ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਮੈਨੂੰ ਵੀ ਕਾਲ ਕਰ ਸਕਦੇ ਹੋ, ਪਲੱਸ ਤੁਸੀਂ ਮਿਨਿਸਟਰੀ ਨੂੰ ਜਾਂ ਗੂਗਲ ਤੋਂ ਜਿੱਥੇ ਵੀ ਜਾ ਕੇ ਆਪਾਂ ਸਰਚ ਕਰ ਸਕਦੇ ਹਾਂ, ਆਪਣੇ ਇੰਟਰਨੈਟ ਦੇ ਰਿਸੋਰਸਿਸ ਜਿਵੇਂ ਕਿ ਅਵੇਲੇਬਲ ਹੀ ਹੁੰਦੇ ਹੈਗੇ ਨੇ, ਪਰ ਕੰਮ ਨੂੰ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਕੀਤੇ ਜਾਣ ਦੇ ਆਪਾਂ ਤੱਕ ਸਕਸੈਸਫੁਲ ਹੋਵਾਂਗੇ। ਨਹੀਂ ਤਾਂ ਫਿਰ ਆਪਾਂ, ਕਿਉਂਕਿ ਮੈਂ ਦੇਖਿਆ ਬਹੁਤ ਆਪਣੇ ਕਮਿਊਨਿਟੀ ਦੇ ਵਿੱਚ, ਆਪਾਂ ਕੰਮ ਸ਼ੁਰੂ ਵੀ ਕਰ ਲੈਂਦੇ ਹਾਂ ਤਾਂ ਖਤਮ ਬੰਦ ਵੀ ਜਲਦੀ ਹੋ ਜਾਂਦਾ। ਬਸ ਇਹੋ ਤੁਹਾਨੂੰ ਪੁੱਛਣਾ ਚਾਹੁੰਦਾ, ਕੁਛ ਉਦਾਹਰਣਾਂ ਹੈਗੀਆਂ, ਇਸ ਤਰ੍ਹਾਂ ਐਗਜ਼ਾਮਪਲਸ ਹੈਗੀਆਂ ਨੇ ਕੀ ਕੁਛ ਉਦਾਹਰਣਾਂ ਜੇ ਤੁਸੀਂ ਸਾਂਝੀਆਂ ਕਰ ਸਕੋ ਸਾਡੇ ਦਰਸ਼ਕਾਂ ਨਾਲ ਵੀ, ਇਸ ਤਰ੍ਹਾਂ ਵੀ ਹੋ ਜਾਂਦਾ, ਉਹ ਬਹੁਤ ਜਾਣਕਾਰੀ। ਮੈਂ ਤੁਹਾਨੂੰ ਦੱਸਦਾ ਹੈਗਾ, ਇੱਥੇ ਆਪਣੇ ਅੰਟਾਰੀਓ ਦੇ ਵਿੱਚ ਅੱਜ ਕੱਲ੍ਹ ਉਹ ਜਿਹੜਾ ਮੇਨ ਇਸ਼ੂ ਚੱਲ ਰਿਹਾ ਹੈਗਾ ਟਰੈਕਿੰਗ ਦੇ ਵਿੱਚ, ਉਹ ਇਨਸ਼ੋਰੈਂਸ ਦਾ ਚੱਲ ਰਿਹਾ ਹੈਗਾ। ਮੋਸਟਲੀ ਜਿਹੜੀਆਂ ਇਨਸ਼ੋਰੈਂਸ ਕੰਪਨੀਆਂ ਨੇ, ਟੋਟਲ ਓਨਟਾਰੀਓ ਦੇ ਵਿੱਚ ਇਨਸ਼ੋਰੈਂਸ ਕੰਪਨੀਆਂ ਹੈਗੀਆਂ ਨੇ ਸਿਰਫ 6 ਜਾਂ 7 ਜਿਹੜੀਆਂ ਕਿ ਆਪਣੇ ਇਨਸ਼ੋਰੈਂਸ ਕਰਦੀਆਂ ਨੇ। ਆਪਣੇ ਬੰਦੇ ਜਿਹੜੇ ਹੈਗੇ ਨੇ ਉਹ ਇਨਸ਼ੋਰੈਂਸ ਦੇ ਵਿੱਚ, ਜਦੋਂ ਆਪਾਂ ਕੋਈ ਨਵਾਂ ਡਰਾਈਵਰ ਰੱਖਦੇ ਨੇ, ਉਹਨਾਂ ਦੀ ਰਿਕੁਆਇਰਮੈਂਟ ਆ ਇਨਸ਼ੋਰੈਂਸ ਕੰਪਨੀ ਦੀ ਕਿ ਤੁਸੀਂ 3 ਸਾਲ ਤੋਂ ਪੁਰਾਣਾ ਡਰਾਈਵਰ ਤੁਸੀਂ ਸਾਡੇ ਕੋਲ ਨਹੀਂ ਲੈ ਕੇ ਆਉਣਾ, ਤੁਸੀਂ ਉਹਨੂੰ ਐਡ ਨਹੀਂ ਕਰਵਾਉਣਾ। ਆਪਣੇ ਮੋਸਟਲੀ ਬੰਦੇ ਕੀ ਕਰਦੇ ਹੈਗੇ ਨੇ, ਪੈਸੇ ਜਲਦੀ ਕਮਾਉਣ ਦੇ ਤਰੀਕੇ ਦੇ ਵਿੱਚ, ਮੋਸਟਲੀ ਜਿਹੜਾ 6 ਮਹੀਨੇ ਜਾਂ ਸਾਲ ਦਾ ਐਕਸਪੀਰੀਅੰਸ ਪੁਰਾਣਾ ਡਰਾਈਵਰ ਜਿਹੜਾ ਹੁੰਦਾ ਉਹਨੂੰ ਉਹਦੇ ਵਿੱਚ ਐਡ ਕਰ ਦਿੰਦੇ ਨੇ, ਫਿਰ ਉਹਦੇ ਨਾਲ ਜਦੋਂ ਵੀ ਕੋਈ ਹੈਪਨ ਹੁੰਦਾ ਹੈਗਾ ਆ, ਹੁਣ ਹੈਪਨ ਤਾਂ ਕੀਤਾ ਹੁੰਦਾ ਹੈ ਇੱਕ ਬੰਦੇ ਨੇ, ਇੱਕ ਡਰਾਈਵਰ ਨੇ, ਜਿਵੇਂ 10 ਟਰੱਕ ਨੇ ਆਪਣੇ ਕੋਲ, ਇੱਕ ਡਰਾਈਵਰ ਨੇ ਹੈਪਨ ਕੀਤਾ, ਉਸ ਚੀਜ਼ ਦਾ ਜਿਹੜਾ ਇਫੈਕਟ ਹੈਗਾ ਆ ਉਹ ਟੋਟਲ, ਇਹ ਨਹੀਂ ਕਿ ਉਸ ਉਹ ਤੁਸੀਂ ਬੰਦੇ ਨੂੰ ਫਾਇਰ ਕਰ ਦੋਗੇ ਉਸ ਤੋਂ ਬਾਅਦ, ਇਸ ਤੋਂ ਬਾਅਦ ਤੁਸੀਂ ਕੁਛ ਨਹੀਂ ਕਰ ਸਕਦੇ, ਪਰ ਉਸ ਚੀਜ਼ ਦਾ ਜਿਹੜਾ ਇਫੈਕਟ ਹੈ ਉਹ ਤੁਹਾਡੀ ਸਾਰੀ ਫਲੀਟ 'ਤੇ ਪੈਣਾ, 10 ਦੇ 10 ਟਰੱਕਾਂ ਨੂੰ ਇਫੈਕਟ ਪੈ ਜਾਣਾ, ਉਹਨਾਂ ਦੀ ਇਨਸ਼ੋਰੈਂਸ ਵੀ ਵੱਧ ਜਾਣੀ ਆ। ਅੱਛਾ ਜੀ। ਜਾਂ ਮੋਸਟਲੀ ਜੇ ਕੋਈ ਜ਼ਿਆਦਾ ਮਤਲਬ ਐਕਸੀਡੈਂਟ ਜ਼ਿਆਦਾ ਹੋ ਜਾਵੇ, ਬੈਡ ਹੋ ਜਾਵੇ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਇਨਸ਼ੋਰੈਂਸ ਕੰਪਨੀ ਤੁਹਾਨੂੰ ਡਿਨਾਈ ਕਰ ਦਿੰਦੀ, ਉਹਨੇ ਤੁਹਾਡੀ ਇਨਸ਼ੋਰੈਂਸ ਰਾਈਟ ਵੇ ਤੁਹਾਡੀ ਬਲੌਕ ਵੀ ਕਰ ਸਕਦੀ ਆ ਜੀ। ਸੋ ਰਾਈਟ ਵੇ ਕੀ ਹੁੰਦਾ ਕਿ ਤੁਸੀਂ ਬਿਲਕੁਲ ਹੀ ਕੰਮ ਹੀ ਨਹੀਂ ਕਰ ਸਕਦੇ। ਹੁਣ ਜੇ ਆਪਣਾ ਤੁਹਾਨੂੰ ਆਪਣੇ ਕੋਈ 10 ਟਰੱਕ ਚੱਲ ਰਹੇ ਨੇ, ਅੱਜ ਕੋਈ ਆਪਾਂ ਨੂੰ ਆ ਕੇ ਕਹਿ ਦਿਓ ਤੁਸੀਂ ਕੱਲ੍ਹ ਤੋਂ ਟਰੱਕ ਰੋਡ ਦੇ ਉੱਤੇ ਚਲਾ ਨਹੀਂ ਸਕਦੇ, ਆਪਣੇ 10 ਟਰੱਕਾਂ ਦੀ ਮੋਰਟਗੇਜ ਉੱਥੇ ਹੀ ਖੜ ਜਾਏਗੀ ਜੀ, ਜਿਹੜੇ ਆਪਣੇ ਡਰਾਈਵਰ ਨੇ ਉਹਨਾਂ ਦੀ ਪੇ ਵੀ ਉੱਥੇ ਹੀ ਖੜ ਜੂਗੀ, ਸਾਰਾ ਕੁਛ ਆਪਣਾ ਇੱਕੋਦਮ ਜਿਹੜਾ ਘੁੰਮ ਰਿਹਾ ਚੱਕਾ ਉੱਥੇ ਹੀ ਬਿਲਕੁਲ ਸਟੋਪ ਹੋ ਜੂਗਾ ਨਾ ਜੀ। ਉਸ ਚੀਜ਼ ਨੂੰ ਬਚਣ ਦੇ ਵਾਸਤੇ ਆਪਾਂ ਕਿਉਂ ਨਾ ਇਹ ਕੰਮ ਕਰੀਏ ਕਿ ਆਪਾਂ ਪਹਿਲਾਂ ਹੀ ਪ੍ਰੋਪਰ ਡਰਾਈਵਰ ਪ੍ਰੋਪਰ ਤਰੀਕੇ ਦੇ ਨਾਲ ਹਾਇਰ ਕਰਵਾਈਏ, ਜੋ ਵੀ ਆਪਣੀਆਂ ਮਿਨਿਸਟਰੀ ਦੀਆਂ ਰਿਕੁਆਇਰਮੈਂਟਸ ਨੇ ਜਾਂ ਜੋ ਵੀ ਆਪਣੀ ਇਨਸ਼ੋਰੈਂਸ ਕੰਪਨੀ ਦੇ ਨਾਲ ਜਿਨ੍ਹਾਂ ਨਾਲ ਆਪਾਂ ਸੈਟਅਪ ਉਹਨਾਂ ਦੀਆਂ ਰਿਕੁਆਇਰਮੈਂਟਸ ਨੇ ਉਹਦੇ ਨਾਲ ਚੱਲੀਏ, ਅਤੇ ਪ੍ਰੋਪਰ ਡਰਾਈਵਰ ਉਹੋ ਜਿਹੀ ਰੱਖੀਏ ਜਿਹੜੇ ਪ੍ਰੋਪਰ ਆਪਣੀ ਰਿਸਪੋਂਸੀਬਿਲਿਟੀ ਲੈ ਕੇ ਲੋਡ ਨੂੰ ਡਿਲੀਵਰ ਕਰਦੇ ਨੇ, ਹੈ ਨਾ। ਜੇ ਆਪਾਂ ਇਹ ਚੀਜ਼ਾਂ ਨਹੀਂ ਕਰਾਂਗੇ ਆਪਾਂ ਨੂੰ ਕਿਤੇ ਨਾ ਕਿਤੇ ਜਾ ਕੇ ਨੀਅਰ ਫਿਊਚਰ ਦੇ ਵਿੱਚ ਪ੍ਰੋਬਲਮ ਜ਼ਰੂਰ ਆਊਗੀ ਆਊਗੀ। ਅੱਛਾ ਜੀ, ਹੋਰ ਕੀ ਸਰਵਿਸ ਜਿਹੜੀਆਂ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ ਇਹ ਬਿਜ਼ਨਸ ਸ਼ੁਰੂ ਕਰਨਾ? ਇੱਕ ਇੱਕ ਚੀਜ਼ ਹੈ, ਅਤੇ ਇੱਕ ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਮੰਨ ਲਓ ਮੈਂ ਸੋਚਦਾ ਅੱਜ ਕਿ ਮੈਂ ਇਸ ਬਿਜ਼ਨਸ ਦੇ ਵਿੱਚ ਜਾਣਾ, ਤੁਹਾਡੇ ਨਾਲ ਰਾਬਤਾ ਕਾਇਮ ਕਰ ਲਿਆ, ਕਿੰਨਾ ਕੁ ਵਕਤ ਲੱਗਦਾ ਸਾਰੇ ਇਸ ਪ੍ਰੋਸੈਸ ਨੂੰ ਪੂਰਾ ਹੋਣ 'ਚ? ਤਕਰੀਬਨ 2 ਤੋਂ 3 ਵੀਕਾਂ ਦਾ ਪ੍ਰੋਸੈਸ ਲੱਗਦਾ ਹੈਗਾ ਜੀ। ਤਾਂ ਜੇ ਆਪਣੀ ਇਨਸ਼ੋਰੈਂਸ ਜਿਹੜੀ ਹੈਗੀ ਆ ਪ੍ਰੋਪਰ ਫਾਈਲ ਹੋ ਜਾਂਦੀ ਹੈਗੀ ਆ, ਅਤੇ ਇਨਸ਼ੋਰੈਂਸ ਪਹਿਲਾਂ ਤਾਂ ਅਪਰੂਵ ਅੱਜ ਕੱਲ੍ਹ ਕਰਾਉਣ ਦੇ ਵਿੱਚ ਤੁਹਾਨੂੰ ਦੱਸਿਆ ਜਿਵੇਂ ਬਹੁਤ ਟਾਈਮ ਲੱਗਦਾ ਹੈਗਾ, ਜੇ ਆਪਣੀ ਇਨਸ਼ੋਰੈਂਸ ਪ੍ਰੋਪਰ ਤਰੀਕੇ ਦੇ ਨਾਲ ਫਾਈਲ ਹੋ ਜਾਂਦੀ ਤਾਂ ਤਕਰੀਬਨ ਟੈਸਟ ਆਪਣਾ CVR ਦਾ ਕਲੀਅਰ ਹੋ ਜਾਂਦਾ ਹੈਗਾ, ਤਕਰੀਬਨ ਇਹ 2 ਕੁ ਵੀਕਾਂ ਦਾ ਪ੍ਰੋਸੈਸ ਹੈਗਾ ਜੀ। ਉਸ ਤੋਂ ਬਾਅਦ DOT ਦੀ ਐਪਲੀਕੇਸ਼ਨ ਸਾਰੀਆਂ ਕਰਨੀਆਂ ਹੈਗੀਆਂ, ਆਪਣਾ ਟੋਟਲ ਜਿਹੜਾ ਇਨ ਟੋਟਲ ਹੈਗਾ ਆ ਉਹ 2 ਤੋਂ 3 ਵੀਕ ਦੇ ਵਿੱਚ ਆਪਣਾ ਸਾਰਾ ਕੁਛ ਐਕਟੀਵੇਟ ਹੋ ਜਾਂਦਾ। ਆਪਾਂ 3rd week ਆਪਣਾ ਟਰੱਕ ਜਿਹੜਾ ਹੈਗਾ US ਜਾਂ ਕੈਨੇਡਾ ਦੇ ਵਿੱਚ ਆਪਾਂ BC ਭੇਜਣਾ ਹੈਗਾ ਜਾਂ ਵੈਨਕੂਵਰ ਕਿਤੇ ਵੀ ਭੇਜਣਾ ਹੈਗਾ, ਉੱਥੇ ਆਪਾਂ ਟਰੱਕ ਨੂੰ ਲੋਡ ਆਪਾਂ ਬੁੱਕ ਕਰ ਸਕਦੇ ਹੈਗੇ ਸ਼ੁਰੂ ਕਰਨੇ। ਅਤੇ ਇਹਦੇ ਵਿੱਚ ਜਿਹੜੀ ਇੱਕ ਫੀਸ ਦੀ ਗੱਲ ਹੁੰਦੀ, ਜਿਹੜੇ ਤੁਹਾਡੇ ਚਾਰਜਿਸ ਹੁੰਦੇ ਆ, ਉਹ ਟਰੱਕਾਂ ਦੀ ਗਿਣਤੀ ਹਿਸਾਬ ਨਾਲ ਹੁੰਦੇ ਆ ਜਾਂ ਸਿਰਫ ਇੱਕ ਕੰਪਨੀ ਦਾ ਉਨੇ ਚਾਰਜਿਸ ਹਰੇਕ ਕੰਪਨੀ ਉਹ ਫਿਕਸ ਜਾਂ ਕੁਛ ਰੇਟ ਹੁੰਦੇ ਆ, ਇਹ ਕਿਸ ਤਰ੍ਹਾਂ ਕਰਦੇ ਤੁਸੀਂ? ਜਿਵੇਂ ਆਪਣੇ ਪਹਿਲੀ ਵਾਰ ਜਿਹੜਾ ਆਪਣਾ ਕੰਮ ਕਰਨਾ ਹੁੰਦਾ ਹੈਗਾ ਜੀ, ਉਹ ਤਕਰੀਬਨ ਫਿਕਸ ਹੀ ਹੁੰਦੇ ਨੇ, ਪਰ ਕੰਪਨੀ ਦੇ ਹਿਸਾਬ ਨਾਲ ਫਿਕਸ ਹੁੰਦੇ ਨੇ। ਪਰ ਉਸ ਤੋਂ ਬਾਅਦ ਜਿਵੇਂ ਆਪਾਂ ਸੇਫਟੀ ਐਂਡ ਕੰਪਲਾਈਂਸ ਦਾ ਆਪਾਂ ਕੰਮ ਕਰ
ਉਹਦੇ ਵਿੱਚ ਜਿਵੇਂ ਆਪਾਂ ਦੇਖਦੇ ਹੈਗੇ ਹਾਂ ਕਿ ਸੋਫਟਵੇਅਰਸ ਕਈ ਅਵੇਲੇਬਲ ਹੁੰਦੇ ਹੈਗੇ ਨੇ ਜਿਹੜੇ ਮਾਰਕੀਟ ਦੇ ਵਿੱਚ ਜਿਹੜੀਆਂ ਆਪਾਂ ਜਿੱਥੋਂ ਆਪਾਂ ਨੂੰ ਲੀਡਸ ਮਿਲਦੀਆਂ ਹੈਗੀਆਂ ਨੇ, ਉਹ ਲੀਡਸ ਆਪਾਂ ਸੋਫਟਵੇਅਰ ਤੋਂ ਗ੍ਰੈਬ ਕਰਨ ਵਾਸਤੇ ਉਹ ਸੋਫਟਵੇਅਰ ਨੂੰ ਕਿਵੇਂ ਯੂਜ਼ ਕਰਨਾ, ਉਹਦੀ ਪ੍ਰੈਕਟਿਸ ਵੀ ਅਸੀਂ ਕਰਵਾਉਂਦੇ ਹੈਗੇ ਨਾਲ ਉਹਦੇ ਵਿੱਚ। ਅੱਛਾ, ਅਤੇ ਉਸ ਪਰਮਿਟਸ ਜਾਂ ਅਥੋਰਿਟੀਜ਼ ਦਾ ਕੀ ਮਤਲਬ ਹੁੰਦਾ ਹੈਗਾ ਆ ਉਹ ਉਹਦੇ ਵਿੱਚ ਵੀ ਅਸੀਂ ਉਹ ਵੀ ਸਮਝਾਉਂਦੇ ਹੈਗੇ ਹਾਂ। ਇਸ ਤੋਂ ਇਲਾਵਾ ਡਰਾਈਵਰਸ ਦੀਆਂ ਕੀ ਰਿਕੁਆਇਰਮੈਂਟਸ ਹੈਗੀਆਂ ਨੇ ਉਹ ਸਾਰਾ ਆਪਣਾ 3 ਦਿਨਾਂ ਦਾ ਜਿਹੜਾ ਇਹ ਕੋਰਸ ਹੈ ਉਹਦੇ ਵਿੱਚ ਕੰਪਲੀਟਲੀ ਅਸੀਂ ਕਰਵਾਉਂਦੇ ਹੈਗੇ ਹਾਂ। ਤੋ ਐਵਰੀ ਮੰਥ ਇਹ ਅਸੀਂ ਤਕਰੀਬਨ ਕੋਰਸ ਫਰਾਈਡੇ, ਸੈਚਰਡੇ, ਸੰਡੇ ਕਰਵਾਉਂਦੇ ਹੈਗੇ ਹਾਂ। ਫਰਾਈਡੇ ਇਹ ਤਕਰੀਬਨ 4 ਘੰਟੇ ਸ਼ਾਮ ਨੂੰ ਹੁੰਦਾ ਹੈਗਾ ਜੀ, ਅਤੇ ਸੈਚਰਡੇ ਸੰਡੇ ਜਿਹੜਾ ਇਹ ਕੋਰਸ ਹੈਗਾ ਆ ਤਕਰੀਬਨ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਹੁੰਦਾ ਹੈਗਾ ਜੀ। ਸੋ ਉਹ ਕਿਸੇ ਵੀ ਆਪਣੇ ਕਮਿਊਨਿਟੀ ਮੈਂਬਰ ਨੇ ਜੁਆਇਨ ਕਰਨਾ ਹੋਵੇ ਤਾਂ ਉਹ ਅਸੀਂ ਕਰਵਾਉਂਦੇ ਹੈਗੇ ਹਾਂ। ਉਹਦੀ ਬਿਲਕੁਲ ਨੋਮੀਨਲ ਜੀ ਅਸੀਂ ਫੀਸ ਰੱਖੀ ਹੈਗੀ ਆ, ਪਲੱਸ ਉਹਦੇ ਵਿੱਚ ਜਿਹੜੇ ਵੀ ਆਪਾਂ ਜਿਹੜੇ ਸਟੂਡੈਂਟਸ ਹੁੰਦੇ ਹੈਗੇ ਨੇ ਉਹ ਤਕਰੀਬਨ 5 ਤੋਂ 6 ਹੀ ਹੁੰਦੇ ਹੈਗੇ ਨੇ, ਆਪਾਂ ਉਸ ਤੋਂ ਵੱਧ ਸਟੂਡੈਂਟਸ ਵੀ ਨਹੀਂ ਰੱਖਦੇ। ਉਹਦੇ ਨਾਲ ਇਹ ਹੁੰਦਾ ਕਿ ਪ੍ਰੋਪਰ ਐਵਰੀਬਡੀ ਆਪਾਂ ਉਹਨੂੰ ਫੋਕਸ ਕਰਕੇ ਉਹਨਾਂ ਨੂੰ ਸਮਝਾ ਸਕਦੇ ਹੈਗੇ ਜੀ। ਅੱਛਾ ਜੀ। ਅਤੇ ਉਸ ਤੋਂ ਇਲਾਵਾ ਆਪਣੇ ਜਦੋਂ ਆਪਾਂ ਬਾਰਡਰ ਕ੍ਰੋਸ ਵੀ ਕਰਦੇ ਹੈਗੇ ਹਾਂ, ਬਾਰਡਰ ਕ੍ਰੋਸ ਜਦੋਂ ਆਪਾਂ ਕਰਨ ਲੱਗੇ ਆਪਾਂ ਨੂੰ ਕੁਛ ਡਾਕੂਮੈਂਟਸ ਬਾਰਡਰ ਡਰਾਈਵਰ ਜਾਣ ਤੋਂ ਪਹਿਲਾਂ ਉਹਦੇ ਪਹੁੰਚਣ ਤੋਂ ਪਹਿਲਾਂ ਉਹਨੂੰ ਸਬਮਿਟ ਕਰਵਾਉਣੇ ਪੈਂਦੇ ਨੇ। ਉਹਦੇ ਵੀ ਇੱਕ ਸੋਫਟਵੇਅਰ ਹੁੰਦਾ ਪ੍ਰੋਪਰ, ਅਤੇ ਆਪਾਂ ਬਾਰਡਰ ਏਜੰਸੀ ਨੂੰ ਆਪਾਂ ਉਹ ਪ੍ਰੋਪਰ ਪੇਪਰ ਇਨਫੋਰਮੇਸ਼ਨ ਦੇਣੀ ਹੁੰਦੀ ਹੈ। ਉਹਦੇ ਵਿੱਚ ਵੀ ਆਪਾਂ ਸਾਰਾ ਜਿਹੜਾ ਕੋਰਸ ਦੇ ਵਿੱਚ ਜਿਹੜੀ ਗਾਈਡੈਂਸ ਹੈਗੀ ਹੈ, ਪ੍ਰੈਕਟਿਸ ਵੀ ਹੈਗੀ ਹੈ। ਆਪਾਂ ਲੋਡਸ ਬਣਾਏ ਰੱਖੇ ਹੁੰਦੇ ਨੇ ਆਲਰੇਡੀ, ਤਾਂ ਤੁਸੀਂ ਉਹਨਾਂ 'ਤੇ ਪ੍ਰੈਕਟਿਸ ਕਰਕੇ ਕਿਸੇ ਮੈਂਬਰ ਨੇ ਉਹ ਕਰਨਾ ਹੈਗਾ, ਅਤੇ ਉਹਦੇ ਵਿੱਚ ਉਹ ਕੋਰਸ ਦੇ ਵਿੱਚ ਸਾਰਾ ਆਪਾਂ ਨਾਲ ਹੀ ਕਰਵਾਉਣੇ ਹੈਗੇ ਜੀ। ਜੀ ਰਮਿੰਦਰ ਜੀ, ਆਖਿਰ ਦੇ ਵਿੱਚ ਇੱਕ ਵਾਰ ਤਾਂ ਪਹਿਲਾਂ ਆਪਣੇ ਕੰਪਨੀ ਦਾ ਅਤੇ ਆਪਣਾ ਫੋਨ ਨੰਬਰ ਉਹ ਸ਼ੇਅਰ ਕਰ ਦਿਓ, ਅਤੇ ਆਖਿਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜਿਹੜੇ ਇਸ ਬਿਜ਼ਨਸ ਵਿੱਚ ਆਉਣਾ ਚਾਹੁੰਦੇ ਆ? ਸੋ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੇ ਕਿਸੇ ਨੇ ਵੀ ਆਪਣਾ ਕੰਮ ਕਰਨਾ ਪ੍ਰੋਪਰ ਤਰੀਕੇ ਦੇ ਨਾਲ ਉਹ ਕੀਤਾ ਜਾਵੇ, ਪ੍ਰੋਪਰ ਜਿਹੜੀਆਂ ਆਪਣੀਆਂ ਰਿਕੁਆਇਰਮੈਂਟਸ ਹੈਗੀਆਂ ਨੇ ਉਹ ਪੂਰੀਆਂ ਕਰਨ ਤੋਂ ਬਾਅਦ ਹੀ ਆਪਾਂ ਇਹ ਕੰਮ ਕਰ ਸਕਦੇ ਹਾਂ। ਅਤੇ ਤਰੱਕੀ, ਹਰ ਬੰਦਾ ਚਾਹੁੰਦਾ ਕਿ ਮੈਂ ਤਰੱਕੀ ਕਰਾਂ, ਪਰ ਉਸ ਤਰੱਕੀ ਨੂੰ ਆਪਾਂ ਲੌਂਗ ਟਰਮ ਦੇਖੀਏ ਕਿ ਆਪਾਂ ਉਹ ਉਸ ਚੀਜ਼ ਦੇ ਵਿੱਚ ਲੌਂਗ ਟਰਮ ਰਹਿਣਾ ਹੈਗਾ। ਇਹ ਨਹੀਂ ਕਿ ਆਪਾਂ ਬਿਜ਼ਨਸ ਕਰਕੇ ਅਤੇ ਆਪਾਂ 2-3 ਮਹੀਨੇ ਜਾਂ 4 ਮਹੀਨੇ ਬਾਅਦ ਉਹਨੂੰ ਬੰਦ ਕਰ ਦਈਏ, ਉਹਦੇ ਨਾਲ ਆਪਣੀ ਜ਼ਿਆਦਾ ਹੈਡਿਕ ਹੈਗੀ, ਆਪਾਂ ਨੂੰ ਆਪਣਾ ਟਾਈਮ ਵੇਸਟ ਹੀ ਹੁੰਦਾ ਹੈਗਾ। ਸੋ ਉਸ ਤੋਂ ਇਲਾਵਾ ਜਿਹੜੇ ਵੀ ਕੋਈ ਵੀ ਪਰਮਿਟਸ ਹੈਗੀਆਂ ਨੇ, ਅਥੋਰਿਟੀਜ਼ ਹੈਗੀਆਂ ਨੇ, ਜਾਂ CVOR ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈਗੀ, ਕੋਈ ਟੈਸਟ ਨਹੀਂ ਕਲੀਅਰ ਹੋ ਰਿਹਾ ਹੈਗਾ, ਉਹਦੇ ਵਿੱਚ ਕੋਈ ਗਾਈਡੈਂਸ ਦੀ ਜ਼ਰੂਰਤ ਹੈਗੀ ਹੈ, ਜਾਂ DOT ਨੰਬਰ ਕਿਵੇਂ ਹੁੰਦੇ ਨੇ, ਕੀ ਅਪਲਾਈ ਕਰਨੇ ਨੇ, ਜਾਂ ਲੋਡਸ ਕਿਵੇਂ ਚੱਕਣੇ ਨੇ, ਇਹ ਉਹਦੇ ਵਿੱਚ ਸਾਰੀ ਇਨਫੋਰਮੇਸ਼ਨ ਲੈਣ ਵਾਸਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈਗਾ ਜਿਹੜਾ 9054880888, ਅਤੇ ਮੇਰਾ ਆਫਿਸ ਹੈਗਾ ਜੀ ਸਟੀਲ ਐਂਡ ਅਦਰ ਫੋਰਡ ਦੇ ਕੋਰਨਰ ਦੇ ਉੱਤੇ, ਅਤੇ ਕਦੇ ਵੀ ਵੀਕਡੇਜ਼ ਵਿੱਚ ਵੀ ਆਪਾਂ ਓਪਨ ਹੁੰਦੇ ਹੈਗੇ ਜੀ ਤਕਰੀਬਨ 9 ਵਜੇ ਤੋਂ ਲੈ ਕੇ 6 ਵਜੇ ਤੱਕ, ਅਤੇ ਵੀਕਐਂਡ ਦੇ ਉੱਤੇ ਸਿਰਫ ਸੈਚਰਡੇ ਜਾਂ ਸੰਡੇ ਨੂੰ ਬਾਏ ਅਪੁਆਇੰਟਮੈਂਟ ਹੀ ਹੁੰਦੇ ਹਾਂ, ਅਤੇ ਕਦੇ ਵੀ ਆ ਕੇ ਆਪਣੇ ਨਾਲ ਉਹ ਰਾਬਤਾ ਕਰ ਸਕਦੇ ਹਾਂ, ਮੈਨੂੰ ਫੋਨ ਵੀ ਕਰ ਸਕਦੇ ਨੇ। ਨੰਬਰ ਇੱਕ ਵਾਰੀ ਫਿਰ ਮੈਂ ਦੱਸ ਦਿੰਦਾ, 9054880888। ਰਮਿੰਦਰ ਜੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ। ਉਮੀਦ ਹੈ ਕਿ ਜੋ ਵੀ ਸਾਡੇ ਦਰਸ਼ਕ ਜਿਹੜੇ ਨੇ ਟਰੈਕਿੰਗ ਦੇ ਬਿਜ਼ਨਸ ਵਿੱਚ ਆਉਣਾ ਚਾਹੁੰਦੇ, ਆਪਣੀ ਕੰਪਨੀ ਸ਼ੁਰੂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਬੇਹੱਦ ਹੀ ਮਹੱਤਵਪੂਰਨ ਅਤੇ ਖਾਸ ਜਾਣਕਾਰੀ ਜਿਹੜੀ ਇਸ ਪ੍ਰੋਗਰਾਮ ਵਿੱਚ ਮਿਲੀ ਹੋਏਗੀ। ਜੋ ਸਵਾਲ ਤੁਹਾਡੇ ਮਨ ਵਿੱਚ ਰਹਿ ਗਏ ਹੋਣਗੇ, ਫੋਨ ਨੰਬਰ ਰਮਿੰਦਰ ਹੋਣਾ ਨੇ ਆਪਣਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ, ਤੁਸੀਂ ਉਸ ਉੱਪਰ ਜਾਣਕਾਰੀ ਹਾਸਲ ਕਰ ਸਕਦੇ ਹੋ। ਇਸ ਦੇ ਨਾਲ ਹੀ ਮੈਨੂੰ ਅਵਨੀਤ ਸਿੰਘ ਤੇਜਾ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ TV, ਤੁਹਾਡਾ ਆਪਣਾ ਤੁਹਾਡੇ ਲਈ। ਪ੍ਰਾਈਮ ਏਸ਼ੀਆ TV ਦਿਲ ਦੀਆਂ ਗਹਿਰਾਈਆਂ 'ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਘਰ ਦੀ ਪਸੰਦ ਬਣਾ ਦਿੱਤਾ ਹੈ। ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube 'ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਅਤੇ ਬੈੱਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੈਟਫਾਰਮਸ 'ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ, ਅਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੈਟਫਾਰਮਸ 'ਤੇ ਵੀ ਅਸੀਂ ਅਵੇਲੇਬਲ ਹਾਂ, ਅਤੇ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ TV, ਤੁਹਾਡਾ ਆਪਣਾ ਤੁਹਾਡੇ ਲਈ।